ਗੁਰਦਾਸਪੁਰ ਦੇ ਪਿੰਡ ਭੈਣੀ ਪਸਵਾਲ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰ ਗਿਆ। ਇੱਥੇ ਜੇਸੀਬੀ ਦੀ ਓਪਰੇਟਰੀ ਸਿੱਖਣ ਗਿਆ 22 ਸਾਲਾ ਨੌਜਵਾਨ ਬਿਆਸ ਦਰਿਆ ਵਿੱਚ ਡੁੱਬ ਗਿਆ। ਮ੍ਰਿਤਕ ਦੀ ਪਹਿਚਾਣ ਗੁਰਦੀਪ ਸਿੰਘ ਵਜੋਂ ਹੋਈ ਹੈ। ਉਧਰ ਗੋਤਾਖੋਰਾਂ ਦੀਆਂ ਟੀਮਾਂ ਵੱਲੋਂ ਮ੍ਰਿਤਕ ਦੀ ਭਾਲ ਕੀਤੀ ਜਾ ਰਹੀ ਹੈ, ਪਰ ਫਿਲਹਾਲ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇਸ ਸੰਬੰਧੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਜਾਣਕਾਰੀ ਦਿੰਦਿਆਂ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਗੁਰਦੀਪ ਸਿੰਘ ਪਹਿਲੇ ਦਿਨ ਤੋਂ ਹੀ ਜੇਸੀਬੀ ਦੀ ਓਪਰੇਟਰੀ ਸਿੱਖਣ ਗਿਆ ਸੀ ਅਤੇ ਸ਼ਾਮ ਨੂੰ ਜਦੋਂ ਜੇਸੀਬੀ ਚਲਾ ਰਿਹਾ ਸੀ ਤਾਂ ਉਹ ਬਿਆਸ ਦਰਿਆ ਵਿੱਚ ਡਿੱਗਿਆ। ਪਰਿਵਾਰ ਦਾ ਕਹਿਣਾ ਹੈ ਕਿ ਓਪਰੇਟਰ ਨੇ ਪਹਿਲੇ ਦਿਨ ਹੀ ਉਸ ਨੂੰ ਕੰਮ 'ਤੇ ਲਗਾ ਦਿੱਤਾ ਜਿਸ ਦਾ ਉਸ ਨੂੰ ਨਹੀਂ ਪਤਾ ਸੀ ਅਤੇ ਉਹ ਦਰਿਆ ਵਿੱਚ ਡਿੱਗ ਗਿਆ ਅਤੇ ਟਿੱਪਰ ਦਾ ਡਰਾਈਵਰ ਉੱਥੋਂ ਜੇਸੀਬੀ ਅਤੇ ਟਿੱਪਰ ਲੈ ਕੇ ਨਿਕਲ ਗਏ। ਨੌਜਵਾਨ ਦੂਮ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਨੂੰ ਇਹਨਾਂ ਨੇ ਫੋਨ ਵੀ ਨਹੀਂ ਕੀਤਾ। ਅੱਛਾ, ਸਾਨੂੰ ਤਾਂ ਕਿਸੇ ਦੂਜੇ ਪਿੰਡ ਦਾ ਬੰਦਾ ਸੀ ਜਿਹੜਾ ਮਤਲਬ ਉੱਥੇ ਸਮਾਨ ਮਤਲਬ ਰੇਤਾ ਲੈਣ ਵਾਸਤੇ ਗਿਆ, ਉਹ ਖਾਲੀ ਆਇਆ ਉੱਥੋਂ, ਕਹਿੰਦਾ ਵੀ ਉੱਥੇ ਬੰਦਾ ਨਹੀਂ ਦੱਖਿਆ ਸਾਨੂੰ ਕੋਈ। ਉਹਨੇ ਸਾਨੂੰ ਮਤਲਬ ਫੋਨ ਕੀਤਾ ਵੀ ਤੁਹਾਡਾ ਮੁੰਡਾ ਜਿਹੜਾ ਉੱਥੇ ਡੁੱਬ ਗਿਆ। ਉੱਦਣ ਹੀ ਗਿਆ ਉੱਥੇ, ਪਲੱਸ ਟੂ ਕੀਤੀ ਸੀ, ਪੜ੍ਹਿਆ ਸੀ, ਪਰ ਕੰਮ ਸਿੱਖਣ ਵਾਸਤੇ ਗਿਆ ਉਹਨਾਂ ਕੋਲ। ਪਹਿਲਾਂ ਹੀ ਉਹਨਾਂ ਨੂੰ ਪਤਾ ਕੀਤਾ ਉਹਨਾਂ ਕੋਲ, ਕਹਿੰਦਾ ਠੀਕ ਹੈ ਸਵੇਰੇ ਭੇਜ ਦਿਓ। ਇੱਥੇ ਮੈਣਗ ਦਾ ਕੰਮ ਚੱਲਣ ਡਿਆ ਜੀ, ਨਹੀਂ ਆ ਪੱਥਰ ਕੱਢਦੇ ਆ, ਪੱਥਰ ਕੱਢਦੇ, ਕ੍ਰੈਸ਼ਰ ਲੱਗਾ ਬਾਹਰ ਬਿਆਸ ਦੇ ਵਿੱਚ, ਪੱਥਰ ਕੱਢਦੇ ਆ, ਕ੍ਰੈਸ਼ਰ ਇਹਨਾਂ ਨੇ ਬਾਹਰ ਲਾਇਆ ਪੱਧਰੇ ਥਾਂ। ਹਾਂਜੀ, ਮੁੰਡਾ ਘਰੋਂ ਜੇਸੀਬੀ ਸਿੱਖਣ ਗਿਆ ਵਾ, ਇਹਨਾਂ ਨੇ ਕਿਹਾ ਸੀ ਵੀ ਅਸੀਂ ਮਤਲਬ ਵੀ ਦਰਿਆ ਦੇ ਵਿੱਚ ਨਹੀਂ ਖੜਨਾ, ਮੁੰਡੇ ਨੂੰ ਮਤਲਬ ਇਹਨਾਂ ਨੇ ਪੱਧਰੇ ਕਿਹਾ ਸੀ ਵੀ ਇੱਥੇ ਮਸ਼ੀਨ ਦਾ ਕੰਮ ਕਰਨਾ। ਮੁੰਡੇ ਨੂੰ ਰਾਤ ਨੂੰ ਇਹਨਾਂ ਨੇ ਰੇਤਾ ਪੁੱਟੀ ਆ, ਰੇਤਾ ਪੁੱਟ ਕੇ ਮੁੰਡੇ ਦਾ ਕਹਿੰਦੇ ਪੈਰ ਤਿਲ ਗਿਆ, ਇਹਨਾਂ ਨੇ ਖੁਦ ਮੁੰਡੇ ਦੇ ਸੱਟ ਲੱਗ ਗਈ, ਮੁੰਡੇ ਨੂੰ ਦਰਿਆ ਦੇ ਵਿੱਚ ਕਿਤੇ ਦੱਬ ਦਿੱਤਾ ਕਿ ਚਾਹੇ ਰੋੜ ਦਿੱਤਾ ਵਾ, ਇਹ ਇਹਨਾਂ ਨੂੰ ਪਤਾ ਵਾ। ਡਰਾਈਵਰ ਫੜਿਆ ਵਾ, ਮਾਲਕ ਵੀ ਉੱਥੇ ਆਇਆ ਦਾ, ਇਹਨਾਂ ਨੇ ਕੋਈ ਕਾਰਵਾਈ ਅਜੇ ਤੱਕ ਨਹੀਂ ਕੀਤੀ ਹੈ। ਟੀਮਾਂ ਜਲੰਧਰੋਂ ਆਈਆਂ ਭਾਅ ਜੀ, ਅੱਜ ਹੀ ਆਈਆਂ ਟੀਮਾਂ, ਕੱਲ੍ਹ ਚੋਬੇ ਇੱਥੋਂ ਲੋਕਲ ਬੰਦੇ ਸੀ, ਉਹਨਾਂ ਨੇ ਫਿਰ ਤੁਰ ਕੇ ਵੇਖਿਆ ਕੋਈ ਲਾਸ਼ ਨਹੀਂ ਲੱਭੀ ਇਹਨਾਂ ਨੂੰ। ਹੁਣ ਜਲੰਧਰੋਂ ਟੀਮ ਆਈ, ਉਹ ਵਿਚਾਰੇ ਲੱਗੇ ਦੇ ਆ, ਦੇਖੋ ਲੱਭਦੀ ਹੈ ਕਿ ਨਹੀਂ। ਘਰ ਦੇ ਆਵਾਜ਼ਾਰ ਹੋ ਗਏ, ਮਾਂ ਪਿਓ ਉਹਨਾਂ ਦੇ ਇੰਨੇ ਦੁਖੀ ਆ, ਹੱਦੋਂ ਵੱਧ ਜਵਾਨ ਧੀ ਪੁੱਤਰ ਅਗਲੇ ਦਾ ਚੱਲ ਗਿਆ ਦਾ। ਹਾਂਜੀ, ਇਹਨਾਂ ਉਮਰ ਆ 22-23 ਸਾਲ ਦਾ ਮੁੰਡਾ ਜੀ, ਪਲੱਸ ਟੂ ਕੀਤੀ ਆ ਅਤੇ ਮੁੰਡੇ ਨੇ ਪਹਿਲੇ ਦਿਨ ਗਿਆ ਵਾ। ਇਹਨਾਂ ਨੇ ਕੋਈ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਅਜੇ ਤੱਕ। ਪੁਲਿਸ ਵਾਲੇ ਪਾਸੇ ਆ ਡਿਊਟੀ ਤਾਂ ਪਹਿਲਾਂ ਵਿਚਾਰਿਆਂ ਦੀ ਲੱਗੀ ਆ, SHO ਆਇਆ ਵਾ, 2 ਮਿੰਟ ਆਉਂਦਾ ਵਾ, ਫੇਰਾ ਮਾਰ ਕੇ ਚੱਲ ਜਾਂਦਾ ਵਾ, ਕੋਈ ਕਾਰਵਾਈ ਕੀਤੀ ਨਹੀਂ ਉਹਨੇ SHO ਨੇ ਅਜੇ ਤੱਕ। ਡਰਾਈਵਰ ਨੂੰ ਫੜਿਆ ਵਾ, ਮਾਲਕ ਨੂੰ ਫੜਿਆ ਫੜਿਆ ਹੀ ਨਹੀਂ, ਕਿ ਫੜਿਆ ਕਹਦਾ ਵੀ ਉਹ ਉੱਥੇ ਬੈਠੇ ਦੇ ਠਾਣੇ ਜੀ। ਇਸ ਮਾਮਲੇ ਵਿੱਚ SHO ਪ੍ਰਭਜੋਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨੌਜਵਾਨ ਬਿਆਸ ਦਰਿਆ ਵਿੱਚ ਡਿੱਗਿਆ, ਜਿਸ ਤੋਂ ਬਾਅਦ ਕੱਟਣ ਵਾਲੀ ਜਗ੍ਹਾ 'ਤੇ ਜਵਾਨ ਲਗਾ ਕੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਮੁੰਡਾ ਹੈ ਕੋਈ ਜਾਗੋਵਾਲ ਬੇੜ ਦਾ, ਗੁਰਿੰਦਰ ਸਿੰਘ ਸਨ ਹਾਊਸ, ਗੁਰਦੀਪ ਸਿੰਘ ਸਨ ਹਾਊਸ ਵੰਨ ਸਿੰਘ। ਉਹ ਕੱਲ੍ਹ ਕੋਈ ਇੱਥੇ ਕੋਈ ਮਸ਼ੀਨ ਕ੍ਰਸ਼ਰ ਹੈ ਇੱਥੇ ਸਾਡਾ, ਉੱਥੇ ਕੋਈ ਉਹਨਾਂ ਦੀ ਮਸ਼ੀਨ ਲੱਗੀ ਸੀ ਪੋਪਲਿਨ ਦੀ, ਉਹਨੇ ਉਹਨਾਂ ਨਾਲ ਗੱਲ ਕੀਤੀ ਸੀ ਇੱਕ ਸ਼ਮਸ਼ੀਰ ਸਿੰਘ ਨਾਲ ਜਾ ਕੇ ਗੱਲ ਕਰ ਲਈ ਕਿ ਮੈਂ ਭਾਅ ਜੀ ਆਊਟ ਆਫ ਸਟੇਟ ਕੰਮ ਕਰਨਾ ਹੈ ਕੋਈ ਮਸ਼ੀਨ ਦਾ, ਮੈਨੂੰ ਮਸ਼ੀਨ 'ਤੇ ਕੰਮ ਸਿਖਾ ਦਿਉ। ਪਹਿਲਾਂ ਤਾਂ ਉਹਨਾਂ ਨੇ ਜਿੱਦਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਉਹਨੇ ਨਾ ਕਰਤੀ, ਫਿਰ ਉਹਨਾਂ ਨੇ ਕਿਤੇ ਹਾਮੀ ਭਰਤੀ ਕਿ ਉਹ ਕੱਲ੍ਹ ਸਵੇਰੇ ਇਸ ਵਕਤ ਇਹ ਬੰਦਾ ਉੱਥੇ ਚੱਲ ਗਿਆ। ਉੱਥੇ ਜਾ ਕੇ ਉਹਨੇ 1-2 ਘੰਟਾ ਮਸ਼ੀਨ ਸਿੱਖੀ ਹੋਣੀ ਆ, ਪਤਾ ਨਹੀਂ ਕੀ ਆ, ਅਤੇ ਜਦੋਂ ਉਹ ਮਸ਼ੀਨ ਤੋਂ ਉੱਤਰ ਕੇ ਕਿਤੇ ਬਹਿਣ ਲੱਗਾ, ਉਹਦਾ ਪੈਰ ਸਲਿੱਪ ਹੋ ਗਿਆ। ਪੈਰ ਸਲਿੱਪ ਹੋਣ ਨਾਲ ਪਾਣੀ ਦਾ ਵਹਾਅ ਤੇਜ਼ ਸੀ, ਪਾਣੀ ਦੇ ਵਹਾਅ ਤੋਂ ਤੇਜ਼ ਹੋਣ ਦੇ ਨਾਲ ਉਹ ਲਾਸ਼ ਡੁੱਲ ਉਹਦੀ ਕਿਤੇ ਰੁੜ ਗਈ ਆ ਜਾਂ ਵੇਖਣ ਡੇ, ਸਰਚ ਕਰਨ ਡੇ ਅਸੀਂ। ਕੱਲ੍ਹ ਦੇ 15-20 ਗੋਤਾਖੋਰ ਲਾਏ ਆ, ਪ੍ਰੋਫੈਸ਼ਨਲ ਨੇ ਬੰਦੇ, ਉਹ 40-40 ਫੁੱਟ ਤੱਕ ਥੱਲੇ ਚੜ੍ਹ। ਬਹਿਰਹਾਲ ਇਸ ਪੂਰੇ ਮਾਮਲੇ ਵਿੱਚ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਜੇਸੀਬੀ ਆਪਰੇਟਰ ਅਤੇ ਡਰਾਈਵਰ 'ਤੇ ਗੰਭੀਰ ਇਲਜ਼ਾਮ ਲਗਾਏ ਨੇ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਡੇਲੀ ਪੋਸਟ, ਪੰਜਾਬ। ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤਾਂ January 2020 ਦੇ ਦਾਖਲੇ ਖੁੱਲ੍ਹ ਚੁੱਕੇ ਹਨ। ਯੂਨੋ SDS, non-SDS, ਯੂਨੀਵਰਸਿਟੀ ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ।